दोस्तों आज असी 24 अक्तूबर के दिन हुई घटनावां दा चर्चा करांगे। सब तो पहली घटना साढ़े को 1781 की है। 24 अक्तूबर 1781 के दिन सिखा ने अनूप शहर के उत्ते हमला किया। असी जानते हैं कि 1781 सिख जमुना पार करके दिल्ली रोहिलखंड से राजस्थान भरतपुर वगैरह रोहिलियां जाटां की आपसी लड़ाई में भी रोल अदा करते सन। पैसे लैके कदे इधर कदे उधर हो जाते सन। 1764 तक 1770 तक बादशाह आलम शाह दूजे की गैर हाजरी में वजीर नजीब उदुल्ला एक तरह ना दिल्ली का डिकटेटर सी। उस दियां सिखां नाल कई लड़ाइयां हुई सन पर तकरीबन सारिया विच उसनू हार हुई सी। 1770 विच उसकी मौत हो गई। इस मगरों सिखां दा दबदबा होर भी वध गया तो सिखां ने गंगा ते जमुना दरियावां दे विचकार कई नगरों की लुटमार की। तो इस दौरान ही उन्होंने 24 अक्तूबर 1781 के दिन अनूप शहर ते हमला किया ते इस ते कब्जा भी कर लिया। पर सिख इत्थे टिके नहीं बहुती देर क्योंकि उन्हां दा निशाना इत्थे राज कायम करना नहीं सी। इस करके दौलत ते असला ते घोड़े लैके वह इत्थों चले गए। 24 अक्तूबर नाल संबंधित एक होर बड़ी घटना है। इस दिन सिखा ने 24 अक्तूबर 1799 के दिन सिखा ने अंग्रेज जनरल कर्नल स्टूअर्ट नू 9 महीने 21 दिन कैद रखने मगों रिहा किया। चेते रहे कि 3 जनवरी 1799 के दिन सिख फौजा ने भाई पंगा सिंह की अगवाई में अनूप शहर से हमला किया। तो उसके हमले दौरान उन्होंने दोबारा हमला सिख पहला जिहड़ा किया गया 1787 का तो यह 1781 का तो हूँ दोबारा 1799 हमला किया। तो 3 जनवरी 1799 के हमले उन्होंने होर चीज़ों के कब्जा करने एक अंग्रेज़ अफसर स्टूअर्ट भी गिरफ़्तार कर लिया तो उसनों अपनी कैद छुपा लिया लुका लिया। तो रिहा करने वास्ते 3 लाख रुपए की मांग की पर किसी ने उसनों रिहा करने वास्ते इन्नी रकम ना दिती। अंग्रेज़ सरकार ने भी ना दिती तो वह सिखा की हिरासत में ही रहा। सिखा ने भी उसनों नहीं छड़िया। तो अखीर 9 महीने की कैद मगरों सरदाना दी हाकम बेगम समरू ने 60,000 रुपये दे के 24 अक्तूबर 1799 के दिन उसनों रिहा करवा लिया। फिर साढ़े को 1922 की घटना है। असी जानते हैं कि गुरुदाबाद मोर्चा जो अगस्त 1922 लगा सी। मोर्चे 20 अक्तूबर तक 2500 के करीब गिरफ्तारियां हो चुकी सन। मोर्चे वास्ते गिरफ्तारियां देने वास्ते सिखा का अंदर बड़ा उत्साह सी। तो इस करके सरकार ने ऐलान किया कि जेलों में 10,000 सिखा रखने वास्ते असी इंतजाम कर रहे हाँ। पर इस सरकार का बयान असल च डरावा सी तां जो सिख जिहड़े डर जान पर इसका सिखा ते असर कोई ना होया। तो सिखा के उत्ते सगो उल्टा असर होया इसका ऐलान कि इहदे वास्ते गिरफ्तारियां देने वाले की गिनती होर वधन लग पई। वे तो 10,000 की थान जिन्हें चाहिए चलो चलीए। होर तो वह रिटायर्ड फौजी भी जो गिरफ्तार होने लग पे। 25 अक्तूबर 1922 के दिन रिटायर्ड सूबेदार मेजर अमर सिंह की अगवाई में 101 सिखा के जत्थे ने गिरफ्तारी दी थी। अमर सिंह 23 साल की फौज की नौकरी मगरों रिटायर हुए सन। उन्होंने 2 साल की कैद सुनाई गई। तो इस सरकार ने उन इस गल तो बहुत डर महसूस किया भी जेकर फौजी जड़े ना वह भी जान लग पे जेलों से तो सरकार के वास्ते बड़ी मुश्किल हो जाएगी। सो अगों इस तो बाद साढ़े को 23 अक्तूबर की इस घटना तो बाद 1953 की घटना है कि सिखा की कन्वेंशन ने पंजाबी सूबा बनाने की मांग की। चेतरे के 5 अक्तूबर 1952 में श्रोमणी गुरुद्वारा प्रबंधक कमेटी की चोण हुई सी जिस विच अकाली दल के उम्मीदवार प्रीतम सिंह खुराजे ने कांग्रेस के ऊधम सिंह नागरिक ग्रुप के मास्टर नाहर सिंह 7 वोटों से हराया। श्रोमणी अकाली दल का श्रोमणी कमेटी के उत्ते कब्जा होने मगरों अकाली दल का स्टेज का मसला हल हो गया। तो पंजाबी सूबे की मांग वास्ते उन्होंने हुण जोर शोर नाल फिर काम शुरू करता। 1952 अकाली दल के प्रधान ने सिख सुन फैडरेशन की कन्वेंशन में बोलदिया पंजाबी सूबे की मांग फिर दोहराई। तो मास्टर तारा सिंह ने 30 सितंबर 1752 के दिन पटना साहब विखे हिंदू फिरका प्रस्थान ते पंजाबी सूबे की हकी मंग नू नाजायज़ की मुखालफत करन दा इल्जाम लाया। तो इंज हौली हौली हर पासे पंजाबी सूबे का माहौल शुरू हो गया। सारे पासे पंजाबी सूबे हक च जिहड़े बयान दिते जाण लग पे। तो ठीक इस मौके से 19 दिसंबर 1952 के दिन आंध्रे का आगू जिहड़ा रमूलू बोली के आधार से आंध्र प्रदेश की कायमी की मंग वास्ते मन वर्त रख के जानते खेड़ गया। इस नाल आंध्रा सूबा तो बनना ही सी नाल ही पंजाबी सूबे की मंग का बिगल भी वज गया। इसका पहला पड़ा सी पेप्सू अकाली दल के प्रधान संपूर्ण सिंह रामा का मन वर्त शुरू करना। उसकी कुछ दिन मगरों सेहत खराब हो गई तो उसने वर्त छड़ दिता। फिर 1953 में सारे सिख आगू सिखा की सरकर्ता सिखा की कॉन्फ्रेंस हुई। इसकी प्रधानगी जी है प्रिंसीपल तेजा सिंह ने की। कॉन्फ्रेंस में सिखा सिविल ते मिलिट्री दोहां
ਪੱਖਾਂ ਵਿੱਚੋਂ ਵਿਤਕਰੇ ਦੀ ਦਾ ਦੋਸ਼ ਲਾਇਆ ਗਿਆ ਅਤੇ ਸਿੱਖਾਂ ਨਾਲ ਵਧੀਕੀਆਂ ਵਾਸਤੇ ਇੱਕ ਕਮਿਸ਼ਨ ਬਣਾਉਣ ਦੀ ਮੰਗ ਕੀਤੀ ਗਈ। ਅਤੇ 24 ਅਕਤੂਬਰ 1953 ਦੇ ਦਿਨ ਅਕਾਲੀ ਦਲ ਨੇ ਪੰਜਾਬੀ ਸੂਬਾ ਕਨਵੈਨਸ਼ਨ ਕੀਤੀ। ਇਸ ਤੋਂ ਬਾਅਦ ਤੋਂ ਇਸ 24 ਅਕਤੂਬਰ 1953 ਦੀ ਅਕਾਲੀ ਦਲ ਦੀ ਕਨਵੈਨਸ਼ਨ ਦੀ ਪ੍ਰਧਾਨੀ ਜਨਰਲ ਮੋਹਨ ਸਿੰਘ ਜਿਹੜਾ ਕਿ ਆਜ਼ਾਦ ਹਿੰਦ ਫੌਜ ਵਾਲਾ ਸੀਗਾ ਉਸਨੇ ਕੀਤੀ ਅਤੇ ਮੁੱਖ ਮਹਿਮਾਨ ਜਿਹੜੇ ਸੀ ਲਿੰਗੁਇਸਟਿਕ ਕਾਨਫਰੰਸ ਦੇ ਚੇਅਰਮੈਨ ਡਾਕਟਰ ਲੰਕਾ ਸੁੰਦਰਮ ਸਨ। ਸੋ ਇਸ ਕਨਵੈਨਸ਼ਨ ਨੇ ਪੰਜਾਬੀ ਸੂਬੇ ਦੀ ਹਿਮਾਇਤ ਦਾ ਮਸਾ ਪਾਸ ਕੀਤਾ। ਤੋ 24 ਅਕਤੂਬਰ ਦੀ ਸੜਕੋ ਵਾਲੀ ਘਟਨਾ 1959 ਦੀ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵਾਸਤੇ 1959 ਦੀ 24 ਅਕਤੂਬਰ ਨੂੰ ਸਰਕਾਰੀ ਸਰਪ੍ਰਸਤੀ ਹੇਠ ਇੱਕ ਸਾਧ ਸੰਗਤ ਬੋਰਡ ਬਣਾਇਆ ਗਿਆ। ਜਿਸ ਤਰ੍ਹਾਂ ਅਸੀਂ ਜਾਣਦੇ ਕਿ 1958 ਵਿੱਚ ਮਾਸਟਰ ਤਾਰਾ ਸਿੰਘ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ। 16 ਨਵੰਬਰ 1958 ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਸੀ, ਸਿਰਫ 7 ਵੋਟਾਂ ਦੇ ਪਹਿਲਾਂ ਜਿੱਤੇ ਸਨ। ਤੋ ਪ੍ਰਤਾਪ ਸਿੰਘ ਕੈਰੋਂ ਜਿਹੜਾ ਉਸਨੇ ਗਿਆਨੀ ਕਰਤਾਰ ਸਿੰਘ ਨੂੰ ਪੂਰੀ ਤਾਕਤ ਦੇ ਕੇ ਮਾਸਟਰ ਤਾਰਾ ਸਿੰਘ ਨੂੰ ਹਰਾਉਣ ਵਾਸਤੇ ਤਿਆਰ ਕੀਤਾ। ਗਿਆਨੀ ਕਰਤਾਰ ਸਿੰਘ ਅਜੇ ਵੀ ਅਕਾਲੀ ਦਲ ਦਾ ਮੈਂਬਰ ਸੀ, ਉਸਨੇ 10 ਨਵੰਬਰ ਅਜੇ ਵੀ ਕੈਬਨਿਟ ਦਾ ਮੈਂਬਰ ਸੀ ਤਾਂ ਉਸਨੇ 10 ਨਵੰਬਰ ਨੂੰ ਵਜ਼ਾਰਤ ਤੋਂ ਅਸਤੀਫਾ ਦੇ ਦਿੱਤਾ ਅਤੇ ਮਾਸਟਰ ਤਾਰਾ ਸਿੰਘ ਨੂੰ ਹਰਾਉਣ ਵਾਸਤੇ ਜਿਹੜਾ ਉਹ ਜਲਦੋ ਜਲਦ ਸ਼ੁਰੂ ਕੀਤੀ। ਦਰਜਨਾਂ ਮੈਂਬਰਾਂ ਨੂੰ ਪੈਸੇ ਅਤੇ ਅਹੁਦੇ ਦੇ ਕੇ ਖਰੀਦ ਲਿਆ। ਇੰਝ ਉਹ 16 ਨਵੰਬਰ 1958 ਦੇ ਦਿਨ ਹੋਣ ਵਾਲੀ ਚੋਣ ਵਿੱਚ ਮਾਸਟਰ ਤਾਰਾ ਸਿੰਘ ਦੀਆਂ 74 ਦੇ ਮੁਕਾਬਲੇ 'ਤੇ ਉਸ ਦਾ ਉਮੀਦਵਾਰ ਕਾਂਗਰਸ ਦਾ ਜਿਹੜਾ ਪ੍ਰੇਮ ਸਿੰਘ ਲਾਲਪੁਰਾ 3 ਵੋਟਾਂ 'ਤੇ ਜਿੱਤਣ ਵਿੱਚ ਕਾਮਯਾਬ ਹੋ ਗਿਆ ਅਤੇ ਗਿਆਨੀ ਕਰਤਾਰ ਸਿੰਘ ਨੇ ਇਹ ਹਰਕਤ ਕਰਕੇ ਕੈਰੋਂ ਕੋਲੋਂ ਸ਼ਾਬਾਸ਼ ਹਾਸਲ ਕੀਤੀ। ਤੋ ਇਸ ਮੌਕੇ 'ਤੇ ਸਾਰੇ ਕਮਿਊਨਿਸਟ ਜਿਹੜੇ ਸਨ ਸਾਰੇ ਮਾਸਟਰ ਤਾਰਾ ਸਿੰਘ ਦੇ ਖਿਲਾਫ਼ ਹੋ ਗਏ ਸਨ। ਉਹਨਾਂ ਨੇ ਕਮਿਊਨਿਸਟਾਂ ਨੂੰ ਵੀ ਮਾਸਟਰ ਤਾਰਾ ਸਿੰਘ ਦੇ ਖਿਲਾਫ਼ ਪ੍ਰੇਮ ਸਿੰਘ ਲਾਲਪੁਰਾ ਨੂੰ ਵੋਟਾਂ ਪਾਈਆਂ। ਤੋ ਪ੍ਰੇਮ ਸਿੰਘ ਲਾਲਪੁਰਾ ਨੇ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾ ਬਿਆਨ ਜਿਹੜਾ ਦਿੱਤਾ ਹੈ ਉਹ ਮਾਸਟਰ ਤਾਰਾ ਸਿੰਘ ਨੂੰ ਫਿਰਕਾ ਪ੍ਰਸਤ ਕਹਿ ਕੇ ਦਿੱਤਾ ਹੈ ਅਤੇ ਇਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਚੋਣ ਤੋਂ ਬਾਅਦ ਹੁਣ ਸਰਕਾਰ ਨੇ ਗੁਰਦੁਆਰਾ ਐਕਟ ਵਿੱਚ ਸੋਧ ਕਰ ਦਿੱਤੀ ਅਤੇ ਪੈਪਸੂ ਦੀਆਂ ਸੀਟਾਂ ਵਧਾ ਦਿੱਤੀਆਂ। ਤੋ 31 ਦਸੰਬਰ 1958 ਦੇ ਦਿਨ ਪੰਜਾਬ ਅਸੈਂਬਲੀ ਨੇ ਗੁਰਦੁਆਰਾ ਸੋਧ ਬਿੱਲ ਅਮੈਂਡਮੈਂਟ ਬਿੱਲ ਪਾਸ ਕਰ ਦਿੱਤਾ। ਇਸ ਦੇ ਵਿਰੁੱਧ ਮਾਸਟਰ ਤਾਰਾ ਸਿੰਘ ਨੇ ਐਜੀਟੇਸ਼ਨ ਦਾ ਐਲਾਨ ਕੀਤਾ। ਮਾਸਟਰ ਤਾਰਾ ਸਿੰਘ ਨੇ ਨਹਿਰੂ ਨੂੰ ਗੁਰਦੁਆਰਾ ਐਕਟ ਵਿੱਚ ਸੋਧ ਦੇ ਖਿਲਾਫ਼ ਮੈਮੋਰੈਂਡਮ ਵੀ ਦਿੱਤਾ। ਤੋ ਮਾਸਟਰ ਤਾਰਾ ਸਿੰਘ ਉੱਧਰ ਅਕਾਲੀ ਦਲ ਦੀ ਫਿਰ ਚੋਣ ਹੋਈ 14 ਫਰਵਰੀ 1958 ਦੇ ਦਿਨ ਮਾਸਟਰ ਤਾਰਾ ਸਿੰਘ ਨੂੰ ਮੁੜ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। 12 ਜੁਲਾਈ 1959 ਨੂੰ ਪ੍ਰੇਮ ਸਿੰਘ ਲਾਲਪੁਰਾ ਨੇ ਅੰਮ੍ਰਿਤਸਰ ਵਿੱਚ ਕਿਉਂਕਿ ਉਹ ਕਾਂਗਰਸ ਦਾ ਵੱਲੋਂ ਪ੍ਰਧਾਨ ਬਣਿਆ ਗਿਆ ਸੀ ਉਸਨੇ ਇੱਕ ਨਵੀਂ ਜਥੇਬੰਦੀ ਬਣਾ ਲਈ ਜਿਹੜੀ ਕਿ ਐਕਚੁਅਲੀ ਕਾਂਗਰਸੀ ਜਥੇਬੰਦੀ ਦਾ ਦੂਜਾ ਨਾਂ ਸੀਗਾ ਜਿਹਦਾ ਨਾਂ ਪੰਥ ਸੇਵਕ ਦਲ ਰੱਖਿਆ ਗਿਆ। ਇਸ ਮੌਕੇ 'ਤੇ ਤਕਰੀਬਨ 1000 ਬੰਦੇ ਜਿਹੜੇ ਸਨ ਕਾਂਗਰਸੀ ਹਾਜ਼ਰ ਸਨ। ਇਹਨਾਂ 'ਚ ਅਮਰ ਸਿੰਘ ਦੋਸਾਂਝ ਅਤੇ ਸੰਪੂਰਨ ਸਿੰਘ ਰਾਮਾ ਵੀ ਸ਼ਾਮਿਲ ਸਨ। ਇਹ ਪਾਰਟੀ ਅਕਾਲੀ ਦਲ ਦੇ ਖਿਲਾਫ਼ ਗੁਰਦੁਆਰਾ ਚੋਣਾਂ ਲੜਨ ਵਾਸਤੇ ਬਣਾਈ ਗਈ ਸੀ ਅਤੇ ਪਾਰਟੀ ਦੇ ਮੁੱਖ ਸਰਪ੍ਰਸਤ ਹਨ ਪ੍ਰਤਾਪ ਸਿੰਘ ਕੈਰੋਂ, ਗਿਆਨੀ ਕਰਤਾਰ ਸਿੰਘ, ਹੁਕਮ ਸਿੰਘ ਸਪੀਕਰ ਅਤੇ ਗਿਆਨ ਸਿੰਘ ਰਾੜੇਵਾਲਾ। ਹੁਣ ਗੁਰਦੁਆਰਾ ਚੋਣਾਂ ਵਿੱਚ ਮਾਸਟਰ ਤਾਰਾ ਸਿੰਘ ਨੂੰ ਹਰਾਉਣ ਵਾਸਤੇ ਅਤੇ ਨਹਿਰੂ ਅਤੇ ਕੈਰੋਂ ਤੋਂ ਸ਼ਾਬਾਸ਼ ਲੈਣ ਵਾਸਤੇ ਗਿਆਨੀ ਕਰਤਾਰ ਸਿੰਘ ਦੁਬਾਰਾ ਮੈਦਾਨ ਵਿੱਚ ਆ ਗਿਆ। ਉਸਨੇ 24 ਅਕਤੂਬਰ 1959 ਦੇ ਦਿਨ ਪੰਜਾਬ ਵਜ਼ਾਰਤ ਤੋਂ ਫਿਰ ਅਸਤੀਫਾ ਦਿੱਤਾ ਅਤੇ ਸਾਧ ਸੰਗਤ ਬੋਰਡ ਦੇ ਨਾਂ ਹੇਠਾਂ ਅਕਾਲੀ ਦਲ ਦੇ ਖਿਲਾਫ਼ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਤੋ ਸਾਧ ਸੰਗਤ ਬੋਰਡ ਵਿੱਚ ਕੌਣ ਕੌਣ ਸ਼ਾਮਿਲ ਹੋਇਆ ਹੈਰਾਨੀ ਵਾਲੀ ਗੱਲ ਹੈ। ਇਹਦੇ 'ਚ ਜਨਰਲ ਮੋਹਨ ਸਿੰਘ ਆਜ਼ਾਦ ਹਿੰਦ ਫੌਜ ਵਾਲਾ, ਅਜੀਤ ਸਿੰਘ ਸਰਹੱਦੀ, ਗੁਰਬਚਨ ਸਿੰਘ ਟਵਾਲ, ਬਲਵੰਤ ਸਿੰਘ ਚਨਾਰਥਲ, ਅਮਰ ਸਿੰਘ ਦੋਸਾਂਝ, ਜਗੀਰ ਸਿੰਘ ਫੱਗੂਵਾਲੀਆ, ਗੋਪਾਲ ਸਿੰਘ ਖਾਲਸਾ ਜਿਹਦਾ ਪੁੱਤਰ ਬਾਅਦ 'ਚ ਫਤਿਹਗੜ੍ਹ ਤੋਂ ਜਿਹੜਾ ਐਮ ਪੀ ਵੀ ਬਣਿਆ, ਬਸੰਤ ਸਿੰਘ ਮੋਗਾ, ਚੌਧਰੀ ਅਮਰ ਸਿੰਘ ਜਿਹੜਾ ਉਹ ਸ਼ਾਮਿਲ ਸਨ। ਤਾਂ ਇਸ ਦਾ ਪ੍ਰਧਾਨ ਪ੍ਰਤਾਪ ਸਿੰਘ ਨੂੰ ਬਣਾਇਆ ਗਿਆ ਜਿਹੜਾ ਕਿ ਅਕਾਲ ਤਖ਼ਤ ਦਾ ਸਾਬਕਾ ਮੁੱਖ ਜਥੇਦਾਰ ਸੀਗਾ, ਮੁੱਖ ਸੇਵਾਦਾਰ ਸੀਗਾ। ਤੋ ਇਹ ਜਿਹੜੀ 24 ਅਕਤੂਬਰ 1959 ਦੇ ਦਿਨ ਬਣੀ ਅਤੇ 17 ਜਨਵਰੀ 1960 ਨੂੰ ਚੋਣਾਂ ਹੋਈਆਂ ਸਨ ਔਰ ਉਹਨਾਂ ਚੋਣਾਂ ਵਿੱਚ ਜੋ ਕੁਛ ਹੋਇਆ ਉਹ ਵਰਲਡ ਦੀ ਹਿਸਟੋਰੀਕਲ ਚੀਜ਼ ਹੈ ਕਿ 140 ਵਿੱਚੋਂ 137 ਸੀਟਾਂ ਮਾਸਟਰ ਤਾਰਾ ਸਿੰਘ ਨੇ ਜਿੱਤੀਆਂ ਅਤੇ ਇਸ ਗਰੁੱਪ ਸਾਧ ਸੰਗਤ ਬੋਰਡ ਨੂੰ ਸਿਰਫ 3 ਸੀਟਾਂ ਮਿਲੀਆਂ। ਹਿਸਟਰੀ ਵਿੱਚ ਅੱਜ ਤੱਕ 99% ਸੀਟਾਂ ਕਿਸੇ ਨੇ ਮੁੜ ਕੇ ਨਾ ਪਹਿਲਾਂ ਜਿੱਤੀਆਂ ਨਾ ਬਾਅਦ ਜਿੱਤੀਆਂ ਸਨ। ਸੋ 25 ਅਕਤੂਬਰ ਦੀ ਸੜਕੋ ਵਾਲੀ ਘਟਨਾ ਜਿਹੜੀ 1985 ਦੀ ਹੈ। ਤੋ ਇਹ ਸੁਰਜੀਤ ਪਰਨਾਲਾ ਜੋ ਚੀਫ ਮਿਨਿਸਟਰ ਬਣਿਆ ਅਤੇ ਅਸੀਂ ਜਾਣਦੇ ਹਾਂ ਕਿ 2000 ਤੋਂ ਵੱਧ ਸਿੱਖ ਜਿਹੜੇ ਬੇਗੁਨਾਹ, ਸਿੱਖ ਜਿਹੜੇ ਟਾਡਾ ਅਤੇ ਉਹ ਦੂਜੇ ਕੇਸਾਂ 'ਚ ਪੰਜਾਬ ਦੇ ਜਿਨ੍ਹਾਂ 'ਚ ਸਨ, 500 ਦੇ ਕਰੀਬ ਹਰਿਆਣੇ 'ਚ ਸਨ, 400-500 ਜੋਧਪੁਰ ਜੇਲ੍ਹ 'ਚ ਬੈਠੇ ਸਨ, ਇਸੇ ਤਰ੍ਹਾਂ 500 ਹੋਰ ਬਾਕੀ ਸੂਬਿਆਂ ਵਿੱਚ ਸਨ। ਤੋ ਇਹਨਾਂ ਵਿੱਚੋਂ 224 ਤਾਂ ਉਹ ਬੇਗੁਨਾਹ ਸਨ ਜਿਹੜੇ ਨਜ਼ਰਬੰਦ ਵੀ ਸਨ ਜੇਲ੍ਹਾਂ ਵਿੱਚ। ਤੋ ਹਰ ਪਾਸਿਓਂ ਆਵਾਜ਼ਾਂ ਉੱਠਣ 'ਤੇ ਸੁਰਜੀਤ ਬਰਨਾਲੇ ਨੇ ਇੱਕ ਕਮਿਸ਼ਨ ਬਣਾ ਦਿੱਤਾ ਔਰ ਇਸ ਜਿਹੜੀ ਸਬ ਕਮੇਟੀ ਬਣਾਈ ਗਈ, ਸਬ ਕਮੇਟੀ ਦਾ ਚੇਅਰਮੈਨ ਤਾਂ ਜਸਟਿਸ ਅਜੀਤ ਸਿੰਘ ਬੈਂਸ ਬਣਾਇਆ ਗਿਆ ਅਤੇ ਇਸ ਦਾ ਇੱਕ ਮੈਂਬਰ ਭਾਰਤੀ ਜਨਤਾ ਪਾਰਟੀ ਦਾ ਫਿਰਕਾ ਪ੍ਰਸਤ ਲਾਲ ਚੰਦ ਸਭਰਵਾਲ ਸਿੰਘ ਤੋਂ ਤਾਂ ਉਹ ਇਸ ਕਰਕੇ ਪਾਇਆ ਸੀ ਵੀ ਤਾਂ ਜੋ ਇਹ ਨਾ ਕਹਿਣ ਵੀ ਸਿੱਖਾਂ ਨੇ ਆਪੇ ਸਿਫਾਰਿਸ਼ ਕਰ ਲਈ ਹੈ।
ਤੋ ਇਹਨਾਂ ਨੇ 2000 ਸਿੱਖਾਂ ਦੀ ਰਿਹਾਇਸ਼ ਦੀ ਸਿਫਾਰਿਸ਼ ਕੀਤੀ, ਪਰ ਇਸ ਸਿਫਾਰਿਸ਼ ਦੇ ਉੱਤੇ ਤਿੰਨੇ ਮੈਂਬਰ ਜਿਹੜੇ ਸਨ, ਜਸਟਿਸ ਅਜੀਤ ਸਿੰਘ ਬੈਂਸ ਔਰ ਲਾਲ ਚੰਦ ਸੱਭਰਵਾਲ ਅਤੇ ਗੁਰਦਰਸ਼ਨ ਸਿੰਘ ਗਰੇਵਾਲ ਜਿਹੜਾ ਕਿ ਐਡਵੋਕੇਟ ਜਨਰਲ ਸੀ ਪੰਜਾਬ ਦਾ, ਤੋ ਪਰ ਇਸ ਦੇ ਬਾਵਜੂਦ ਇਹਦੇ ਨਾਲ ਇੱਕ ਹੋਰ ਵੀ ਸੀ ਐਡੀਸ਼ਨਲ ਪ੍ਰੋਸੀਕਿਊਸ਼ਨ ਡਾਇਰੈਕਟਰ ਮਿੱਡਾ ਜਿਹੜਾ ਉਹ ਵੀ ਸਨ, ਯਾਨੀ ਕਿ ਇਹਦੇ 'ਚੋਂ 2 ਮੈਂਬਰ ਹਿੰਦੂ ਵੀ ਸਨ। ਇਹਨਾਂ ਨੇ ਦਸਤਖਤ ਕੀਤੇ 2000 ਸਿੱਖਾਂ ਦੀ ਰਿਹਾਈ ਦੇ, ਪਰ ਸਿਰਫ 26 ਸਿੱਖਾਂ ਨੂੰ ਰਿਹਾਅ ਕਰ ਕੀਤਾ ਗਿਆ। ਸੋ ਇਹ ਘਟਨਾ ਜਿਹੜੀ ਹੈ 24 ਅਕਤੂਬਰ ਦੀ, ਅਤੇ 24 ਅਕਤੂਬਰ 1987 ਦੀ ਵੀ ਘਟਨਾ ਹੈ ਕਿ ਪੁਲਿਸ ਨੇ ਦਰਬਾਰ ਸਾਹਿਬ ਦੇ ਨਾਕੇ ਲਾ ਦਿੱਤੇ। ਅਸੀਂ ਜਾਣਦੇ ਹਾਂ ਕਿ 1987 'ਚ ਦੀਵਾਲੀ ਜਿਹੜੀ ਹੈ ਉਹ 24 ਅਕਤੂਬਰ 1987 ਦੇ ਦਿਨ ਸੀ, ਅਤੇ ਇਸ ਦਿਨ ਦਰਬਾਰ ਸਾਹਿਬ ਦੇ ਵਿੱਚ ਇੱਕ ਹੋਰ ਸਰਬੱਤ ਖਾਲਸਾ ਇਕੱਠ ਹੋਣ ਦਾ ਪ੍ਰੋਗਰਾਮ ਸੀ, ਤੋ ਪੁਲਿਸ ਨੇ ਫੌਜ ਨੇ ਸਾਰੇ ਪਾਸੋਂ ਘੇਰ ਲਿਆ, ਅਤੇ 24 ਅਕਤੂਬਰ 1987 ਨੂੰ ਸਵੇਰੇ 7:35 'ਤੇ ਸਾਰਾ ਆਲਾ ਦੁਆਲਾ ਜਿਹੜਾ ਉਹ ਪੁਲਿਸ ਨੇ ਕਬਜ਼ੇ 'ਚ ਕਰ ਲਿਆ। ਸਾਰੇ ਰਸਤੇ ਸੀਲ ਕਰ ਦਿੱਤੇ ਗਏ, ਰਾਹਾਂ 'ਤੇ ਰੇਤ ਦੇ ਬੰਕਰ ਬਣਾ ਦਿੱਤੇ ਗਏ, 18 ਪੱਕੇ ਨਾਕੇ ਕਾਇਮ ਕਰ ਦਿੱਤੇ ਗਏ, ਖਾਸ ਨਾਕੇ ਗੁਰਾਮਦਾਸ ਰਾਂ ਕੌਲਸਰ ਬਾਜ਼ਾਰ ਪਾਪੜਾਂ ਵੱਲ ਕੀਤੇ ਗਏ ਸਨ, ਅਤੇ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋਣ ਵਾਲੇ ਹਰ ਸਿੱਖ ਦੀ ਮੈਟਲ ਡਿਟੈਕਟਰ ਨਾਲ ਤਲਾਸ਼ੀ ਲਈ ਜਾਂਦੀ ਸੀ। ਇਹ ਘੇਰਾ ਕਈ ਦਿਨ ਕਾਇਮ ਰਿਹਾ ਅਤੇ ਸਿੱਖਾਂ 'ਚ ਰੋਹ ਵੱਧਦਾ ਵੇਖ ਕੇ ਇਹ ਨਾਕੇ ਹਟਾ ਲਏ ਗਏ। ਸੋ ਇਹ ਨਾਕੇ ਜਿਹੜੇ ਨੇ ਉਹ 24 ਅਕਤੂਬਰ 1987 ਦੇ ਦਿਨ ਲਾਏ ਗਏ ਸਨ। ਇਸ ਤੋਂ ਬਾਅਦ ਸਾਡੇ ਕੋਲ ਨਕਲੀ ਮੁਕਾਬਲੇ ਦੇ ਕੁਝ ਘਟਨਾਵਾਂ ਹਨ। 1990 ਦੀ 24 ਅਕਤੂਬਰ 1990 ਦੇ ਦਿਨ ਪੁਲਿਸ ਨੇ ਕੁਲਦੀਪ ਸਿੰਘ ਪੁੱਤਰ ਅਜੈਬ ਸਿੰਘ ਵਾਸੀ ਅਮਰਾਲੀ ਨੇੜੇ ਹਲਵਾਰਾ ਕਲਾਂ ਜ਼ਿਲ੍ਹਾ ਰੋਪੜ ਨੂੰ ਇੱਕ ਨਕਲੀ ਮੁਕਾਬਲੇ ਸ਼ਹੀਦ ਕਰਤਾ। ਇਸੇ ਦਿਨ ਪੁਲਿਸ ਨੇ ਬਲਵਿੰਦਰ ਸਿੰਘ ਲਾਡੀ ਵਾਸੀ ਬੁੱਟਰ ਕਲਾਂ ਨੂੰ ਵੀ ਇੱਕ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। ਮਗਰੋਂ 1998 ਵਿੱਚ ਅਦਾਲਤ ਦੇ ਹੁਕਮ ਨਾਲ ਇਸ ਸੰਬੰਧ ਵਿੱਚ ਐਸ ਕੇ ਸ਼ਰਮਾ ਜਿਹੜਾ ਉਸ ਸਮੇਂ ਪਟਿਆਲੇ ਦਾ SSP ਸੀ ਅਤੇ ਫਿਰ 2015 ਡੀ ਜੀ ਪੀ ਵੀ ਬਣਿਆ, SPS ਬਸਰਾ ਸਾਬਕਾ SPS ਬਕਰਾ ਸਾਬਕਾ DIG ਬਲਕਾਰ ਸਿੰਘ ਉਦੋਂ SHO ਬਠਿੰਡਾ ਅਤੇ ਮਗਰੋਂ DSP ਅਤੇ ਗੁਰਚਰਨ ਸਿੰਘ ਉਦੋਂ ASI ਦੇ ਖਿਲਾਫ ਚਾਰਜਸ਼ੀਟ ਦਾਖਲ ਹੋਈ ਸੀ। ਤੋ ਸ਼ਹੀਦ ਦੇ ਪਿਤਾ ਅਜੈਬ ਸਿੰਘ ਵੱਲੋਂ 15 ਸਾਲ ਦੀ ਕਾਨੂੰਨੀ ਲੜਾਈ ਮਗਰੋਂ June 2014 'ਚ 4 ਪੁਲਿਸਾਂ ਦੇ ਖਿਲਾਫ 302, 364 ਅਤੇ 120B ਵਗੈਰਾ ਹੇਠ ਦੋਸ਼ ਆਇਦ ਕੀਤੇ ਗਏ। ਤੋ ਇਹ ਦੋਸ਼ ਆਇਦ ਜਿਹੜੇ ਕੀਤੇ ਗਏ ਸਨ ਇਹ ਬਲਵਿੰਦਰ ਸਿੰਘ ਲਾਡੀ ਦੇ ਨਕਲੀ ਮੁਕਾਬਲੇ 'ਚ ਕਤਲੇਆਮ ਦੇ ਵਾਲੇ ਸਨ। 1991 ਦੀ ਘਟਨਾ ਸਾਡੇ ਕੋਲ, 24 ਅਕਤੂਬਰ 1991 ਦੇ ਦਿਨ ਪੁਲਿਸ ਨੇ ਗੁਰਦੀਪ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਤ੍ਰਿਪੜੀ ਪਟਿਆਲਾ ਨੂੰ ਇੱਕ ਨਕਲੀ ਮੁਕਾਬਲੇ 'ਚ ਸ਼ਹੀਦ ਕਰ ਦਿੱਤਾ। 1992 ਦੀ ਘਟਨਾ ਹੈ ਕਿ ਪੁਲਿਸ ਨੇ 24 ਅਕਤੂਬਰ 1992 ਦੇ ਦਿਨ ਦਲਬੀਰ ਸਿੰਘ ਪੁੱਤਰ ਕਪੂਰ ਸਿੰਘ ਵਾਸੀ ਖਡੂਰ ਸਾਹਿਬ ਅੰਮ੍ਰਿਤਸਰ, ਜਸਵੀਰ ਸਿੰਘ ਉਰਫ ਜੱਸਾ ਉਰਫ ਛੋਟਾ ਭੋਲਾ ਵਾਸੀ ਪੁੱਤਰ ਅਮੀਰ ਸਿੰਘ ਵਾਸੀ ਤੂਤ 10 ਲੱਖੀ ਐਲਾਨ ਕਰਕੇ, ਬਲਬੀਰ ਸਿੰਘ ਬੀਰਾ ਨੂੰ 5 ਲੱਖੀ ਐਲਾਨ ਕਰਕੇ ਜਿਹੜਾ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। ਸਾਡੇ ਕੋਲ 1992 ਦੀ ਘਟਨਾ ਹੈ ਕਿ 24 ਅਕਤੂਬਰ 1992 ਦਿਨ ਪੁਲਿਸ ਨੇ ਬਬਰ ਖਾਲਸਾ ਦਾ ਜਰਨੈਲ ਰਣਬੀਰ ਸਿੰਘ ਸਾਹਲੋਂ ਉਰਫ ਟੈਂਕ ਜੋ ਰਬੈਰੋ ਮਿਸ਼ਨ ਵਾਸਤੇ ਵਿਦੇਸ਼ ਗਿਆ ਸੀ ਅਤੇ ਪੂਰਾ ਨਾ ਹੋਣ ਮਗਰੋਂ ਪੰਜਾਬ ਵਾਪਸ ਆ ਗਏ ਸੀ, ਅਤੇ ਨਜਾਇਜ਼ ਕੈਦ ਵਿੱਚ ਉਸਨੂੰ ਰੱਖ ਕੇ 15 ਦਿਨ ਤਸੀਹੇ ਦੇਣ ਮਗਰੋਂ ਉਸਨੂੰ ਮਾਰ ਦਿੱਤਾ ਗਿਆ। ਬਖਸ਼ੀਸ਼ ਸਿੰਘ ਬਾਲੁਕਮੀ ਜੋ ਫਰਾਂਸ ਤੋਂ ਪੰਜਾਬ ਆ ਕੇ ਜਦੋਂ ਜਦ ਸ਼ਾਮਿਲ ਹੋ ਗਿਆ ਸੀ ਉਸਨੂੰ ਵੀ ਇੱਕ ਮਹੀਨਾ ਨਜਾਇਜ਼ ਕੈਦ ਵਿੱਚ ਰੱਖਣ ਮਗਰੋਂ ਫਿਲੌਰ ਦੇ ਨੇੜੇ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ ਗਿਆ। ਇਸੇ ਦਿਨ ਦਲਬੀਰ ਸਿੰਘ ਪੁੱਤਰ ਕਪੂਰ ਸਿੰਘ ਵਾਸੀ ਖਡੂਰ ਸਾਹਿਬ ਅੰਮ੍ਰਿਤਸਰ, ਜਸਵੀਰ ਸਿੰਘ ਉਰਫ ਜੋਠਾ ਜਿੱਥੇ 10 ਲੱਖ, ਇਹਨਾਂ ਨੂੰ ਵੀ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ ਗਿਆ। 1993 ਦੀ ਘਟਨਾ ਹੈ ਕਿ ਪੁਲਿਸ ਨੇ 24 ਅਕਤੂਬਰ 1993 ਦੇ ਦਿਨ ਦਰਸ਼ਨ ਸਿੰਘ ਪੁੱਤਰ ਮਾਨ ਸਿੰਘ ਵਾਸੀ ਗੋਸਲਾਂ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਸ਼ਹੀਦ ਕਰ ਦਿੱਤਾ। ਇਹ ਸਨ ਘਟਨਾਵਾਂ ਜਿਹੜੀਆਂ 24 ਅਕਤੂਬਰ ਨੂੰ ਹੋਈਆਂ ਅਤੇ ਸਿੱਖ ਤਾਰੀਖ ਨੇ ਰਿਕਾਰਡ ਕੀਤੀਆਂ ਹਨ। ਸ਼ੁਕਰੀਆ।